Wahe Guru, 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 Thank you.
Jagat Guru,
Thank you.
Thank you.
जगत गुरु गुरु नानक जगत गुरु
भाई भाई का भाई ने आके बधाई दी। मैं तो कागज की एक नदियां का पढ़िया हुआ थाल लैके आए, दूसरे थाल में मैं सोने दिया मोहर पाई है। कह लगे दौलता कुछ मंगता है, दौलता गाय कह लगी मैं तेरे तक हो गया हूं मंगने की लोड़ नहीं रही। कह लगे किमें दी बस तेरे कर जोड़ा लाल आया ना उस करा के मिले आपको उसकी एक मुस्कुराहट ने मैं प्रेमन कर दिता है मेरी जन्मा जन्मांतरा की प्यास हो जाती है। कोई जवान खिड़ खड़ा के हंसेगा रौला पाएगा, बुजुर्ग केवल एक मुस्कुराहट देता है सब कुछ काम करता है। वीरक नर जो ग्रास मिले हैं बुढ़ा गुरु केवल मुस्कुराहट देता है सारे पाप घर के रख देता है। जवान अच्छे बुढ़ेपे भी जंतर थे बुढ़े मुस्कुराते हैं तो रौला नहीं पाते। महात्मा बुद्ध के जीवन की घटना एक पापी मनुष्यना रद के गाला कड़ रहा है, गाला कड़ी जा रही है कि महात्मा बुद्ध केवल मुस्कुराए हम उस वाल देख के उसके सारे पाप चढ़ गए उसका जीवन बदल गया एक मुस्कुराहट ना। तो प्रकाश होने तन गुरु नानक साहब मुस्कुराए हैं, दौलतां राई की सारी भुख मिट गई त्रिपुत हो गए, मैंने कोई मंगन की लोड़ नहीं, मेरे को कोई प्यास नहीं रही कोई भुख नहीं रही। एक महीने जो हो गर्दन करा के देख रहे हैं दीप ला के देख रहे हैं सारे हमारे जो तीन महीने के हुए हैं दूसरा शब्द धन गुरु नानक साहब के मुखाबले से उच्चारण हो पला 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 दूसरा शब्द से पला पला पला। मैं कह दिया समुचा सिख इतिहास गुरु नानक साहब की जिंदगी इन्हें दो शब्द आ जाती है हां तेरा तेरा नाउ पला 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 नानक नाम चढ़ती कला तेरे पाने सरबत का भला को वाहगुरु सिखी का रहस्य दो शब्द ने बस। अज एक बीमारी हर घर के प्रवेश कर चुकी है, बीमारी की है एक हिकमत दूसरा हुक्म, या तो मनुख हिकमत चाह रहा है या दूसरे के हुक्म चला रहा है। मैं वड्डा हां मैं सियाणा बस मैनू सब कुछ आता है, पिंड में भी मेरा हुक्म चले घर भी मेरी चले गुरुद्वारे भी मेरा हुक्म चले तो मैं सियाणा मैं ही वड्डा हां। गुरु नानक साहब ने इन्हां दोनों को पढ़े है सन गुरु नानक साहब बचत है जो कुछ करे सो भला कर मानी है हिकमत हुक्म चुकाई आखो वाहिगुरु छे हुक्म चाड़िया छद गए हुक्म चाड़ने जो कर रहे कुछ भला मना अज्ञान सारे सुन चा जाता है। बाबे नानक के बच्चे जो कुछ करे सो भला कर मानी है हिकमत हुक्म चुकाई आखो वाहिगुरु क्योंकि असि छड़ सकिए चीजा सुख आ जाएगा साढ़े जीवन जीवन बदल जाएगा। एक साल के हुए ने कर्म लगे ने पांच साल की उम्र हुई है तन गुरु नानक साहब अपनी खानिया नाम खेलते हैं उनके पास प्रवेश बड़ा सोहना लगता है। जब दोस्तों खेल रहे ने कौडी कौडी दोस्त बोलते हैं कि बाबा नानक तेरा तेरा बोलते हैं कौडी पाने भी तेरा तेरा बोलते हैं कौटी कौटी नहीं कहते खानी उन्होंने कौटी कौटी कहते ये पांच साल की उम्र में खेल सात साल की उम्र हुए तो नाते ने गोपाल पांडे पर भेजा पहले तो उसने पट्टी दी थी कि तन को ना उसने पट्टी पूछ दी थी अखा राग रूप पट्टी बाणी उच्चारण की थी सारी विद्या का दुनिया में पट्टी ली थी उसने ज्ञान की है पट्टी के बस तीन शब्द लिखा तेरा जीवन सफल हो जाएगा। उस तीन शब्द केड़े ने हिरदे रूपी पट्टी के नाम लिख सिर्फ सवाल लिख तीसरा अक्षर लिख लिया अंत नाम वाला वाह
ਸਾਰਾ ਗਿਆਨ ਇਸ ਵਿੱਚ ਹੈ। ਵਿਦਿਆ ਦਾ ਵਿਦਿਆ ਦੀ ਹੱਦ ਜੋ ਹੈ ਉਹ ਸ਼ਬਦ ਜਾ ਰਿਹਾ ਜਾਲ ਮੋਹ ਬਸ ਮਸ ਕਰ ਮਤ ਕਾਗਜ਼ ਕਰ ਸਾਰ ਪਾਉ ਕਲਮ ਕਰ ਦੇ ਕੇ ਲਿਖਾਰੀ ਗੁਰ ਗੁਰ ਲਿਖ ਵਿਚਾਰ ਲਿਖ ਨਾਲ ਸਲਾਹਾ ਲਿਖ ਲਿਖ ਅੰਤ ਨਾ ਪੈਰਾਵਾਰ ਬਾਬਾ ਇਹ ਲੇਖਾ ਲਿਖ ਜਾ ਜਿੱਥਾ ਲੇਖਾ ਮੰਗੀ ਹੈ ਜਿੱਥਾ ਹੋਰ ਸੱਚਾ ਦਿਸ਼ਾ ਜਿਹਨਾਂ ਨੂੰ ਗੁਰਦੇ ਰੂਪੀ ਕੱਟੇ ਦੇ ਤਿੰਨ ਅੱਖਰ ਲਿਖਣ ਆ ਗਏ ਅੱਗੇ ਜਾ ਕੇ ਲੇਖਿਆ ਤੋਂ ਮੁਕਤ ਹੋ ਜਾਣਗੇ। ਇਹ ਰਾਹਦਾਰੀ ਹੈ। 9 ਸਾਲ ਦੀ ਉਮਰ ਹੋਈ ਧੰਨ ਗੁਰੂ ਨਾਨਕ ਸਾਹਿਬ ਜੀ ਤੇ ਹਰ ਦਿਆਲ ਪੰਡਤ ਹੈ ਜੱਗੂ ਪਾਉਣ ਦਾ ਆਪਣੀ ਕਰ ਕਮਲਾ ਨਾਲ ਜੱਗੂ ਪਕੜੇ ਤੇ ਪੰਡਤ ਜੀ ਨੂੰ ਕਹਿੰਦੇ ਨੇ ਜੰਗੂ ਪਿਛਲੇ ਪਾਰੋ ਕਹਿਣ ਲੱਗੇ ਧਰਮੀ ਹੋ ਜਾਏਗਾ ਇੱਥੇ ਅਸੀਂ ਇੱਥੇ ਜੰਗੂ ਸਹਾਈ ਹੋਏਗਾ ਕਹਿਣ ਲੱਗੇ ਮੈਂ ਨਹੀਂ ਪਾਉਣਾ ਮੇਰੇ ਤਾਂ ਬਾਬੇ ਨਾਨਕੀ ਮੇਰੇ 5 ਸਾਲ ਵੱਡੀ ਹੈ ਪਹਿਲਾਂ ਉਸਨੂੰ ਪਾਓ ਜਿਹੜਾ ਜੰਗੂ ਔਰਤ ਨੂੰ ਨਹੀਂ ਪਾਉਣ ਦਿੰਦਾ ਮੈਂ ਉਸ ਜੰਗੂ ਨੂੰ ਪਾ ਕੇ ਜਿਹੜਾ ਵੰਗੀਆਂ ਪਾਉਂਦਾ ਰਿਸ਼ਤੇ ਕਰਦਾ ਮੈਨੂੰ ਇਹ ਜੰਗੂ ਪ੍ਰਵਾਨ ਤੇ ਮੈਂ ਗੁਰੂ ਦੀ ਹਜ਼ੂਰੀ ਚ ਕਹਿ ਦਿਆਂ 9 ਸਾਲ ਦੀ ਉਮਰ ਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਮਰ ਵੀ ਇੱਕੋ ਦਿੰਦੀ ਹੈ ਇਹਨਾਂ ਦੀ ਉਹ ਪੰਡਿਤ ਜੰਗੂ ਦੀ ਰਿਸ਼ਤੇ ਦੇ ਲਈ 9 ਸਾਲ ਦੀ ਉਮਰ ਚ ਆਪਣਾ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਹੋਣ ਲਈ ਤੋੜੇ ਨੇ ਕੋਈ ਜ਼ਬਰਦਸਤੀ ਪੰਡਿਤ ਕੋਈ ਜੰਗੂ ਉਤਾਰੇਗਾ ਨਹੀਂ ਕਿਉਂ ਹੋਇਆ ਇੱਧਰ 9 ਸਾਲ ਦੀ ਉਮਰ ਹੈ ਧੰਨ ਗੁਰੂ ਨਾਨਕ ਸਾਹਿਬ ਦੀ ਜੇ ਕੋਈ ਜ਼ਬਰਦਸਤੀ ਜੰਗੂ ਪਾਏਗਾ ਤੇ ਵੀ ਪ੍ਰਵਾਨ ਨਹੀਂ ਜੋ ਮੈਨੂੰ ਨਹੀਂ ਪਾਇਆ ਕੁਛ ਕੁਛ ਸ਼ਬਦ ਜਾ ਰਿਹਾ ਪੰਡਿਤ ਜੀ ਨੂੰ ਕਹਿਣ ਲੱਗੇ ਜੇ ਆਤਮਾ ਦਾ ਜਨੇਊ ਹੈ ਮੈਂ ਪਾਲ ਨੂੰ ਪਿਆਰ ਹੈ ਮੈਨੂੰ ਕੋਈ ਇਤਰਾਜ਼ ਨਹੀਂ ਕਿ 9 ਸਾਲ ਦੀ ਉਮਰ ਸ਼ਬਦ ਪੜਿਆ ਦਇਆ ਕਪਾਹਾ ਸੰਤੋਖ ਸੂਤ ਜਤ ਗੰਢੀ ਛੱਤ ਵੱਤ ਇਹੋ ਜਨੇਊ ਜੀ ਦਾ ਅਜੇ ਤਾਂ ਬਾਂਧੇ ਕਰ ਕਪਾਹ ਹੋਵੇ ਦਇਆ ਦੀ ਸੂਤ ਹੋਵੇ ਸੰਤੋਖ ਦਾ ਉੱਚੇ ਖੱਤ ਦੀਆਂ ਗੰਢਾਂ ਵਾਲੀਆਂ ਹੋਣ ਆਤਮਾ ਦਾ ਜਨਮ ਜੋ ਤੇਰੇ ਬਾਂਸ ਹੈ ਮੈਨੂੰ ਪਾਉਣ ਚ ਕੋਈ ਇਤਰਾਜ਼ ਨਹੀਂ ਮੋਦੀ ਖਾਨੇ ਦੇ ਇੰਚਾਰਜ ਨੇ ਸੰਸਾਰ ਦੇ 4 ਕਿਰਤਾ ਹਨ ਤੇ 4 ਧੰਨ ਗੁਰੂ ਨਾਨਕ ਸਾਹਿਬ ਨੇ ਕਿੱਥੇ ਕੀਤੇ ਨੇ ਉਹਨਾਂ ਖੇਤੀ ਵੀ ਕੀਤੀ ਨੌਕਰੀ ਵੀ ਕੀਤੀ ਵਪਾਰ ਵੀ ਕੀਤਾ ਤੇ ਦੁਕਾਨਦਾਰੀ ਵੀ ਕੀਤੀ ਚਾਰੇ ਕਿੱਤੇ ਉਹਨੇ ਅਪਣਾਏ ਨੇ ਨੌਕਰੀ ਕਿਵੇਂ ਕਰਦੀ ਹੈ ਕੈਸਾ ਜੀਵਨ ਬਸ ਗਏ ਕੈਸਾ ਉਪਦੇਸ਼ ਦੇ ਗਏ ਲਾਏ ਚਿੱਤ ਕਰ ਚਾਕਰੀ ਮਨ ਨਾਮ ਕਰ ਕੰਮ ਜੋ ਚਾਕਰੀ ਕਰਨਾ ਚਾਹੁੰਦਾ ਫਿਰ ਸੰਸੀਅਰ ਵੀ ਕਰੀ ਜਿੱਤ ਲਾ ਕੇ ਨੌਕਰੀ ਕਰੀਏ ਨਾ 2-4 ਦਿਨ ਗੈਰ ਹਾਜ਼ਰ ਹੋ ਜਾਈ ਆਪਣੀ ਡਿਊਟੀ ਤੇ ਨਾ ਆਈਏ ਮਾਲਕ ਪਹਿਲਾਂ 2-4 ਵਾਰ ਸਮਝਾਏਗਾ ਤੁਹਾਨੂੰ ਜੇ ਵਾਰ ਵਾਰ ਅਸੀਂ ਨੌਕਰੀ ਦੇ ਵਿੱਚ ਕੁਤਾਹੀ ਕਰਾਂਗੇ ਕੀ ਹੋਏਗਾ ਨੌਕਰੀ ਤੋਂ ਕੱਢ ਦੇਗਾ ਨੌਕਰੀ ਦਾ ਸੂਲ ਹੈ ਜਿਸ ਮਾਲਕ ਨੇ ਦਰ ਤੋਂ ਚਾਕਰੀ ਕਰਨੀ ਹੈ ਭਾਵਨਾ ਰੱਖ ਕੇ ਕਰ ਸੰਸੀਅਰ ਵੀ ਕਰੀ ਜੇ ਪੈਸੇ ਲੈ ਰਿਹਾ ਫਿਰ ਬੰਦਾ ਚੱਕੀ ਨਾ ਕਰ ਇਹ ਗਿਆਨ ਦੇ ਕੇ ਚਿੱਤ ਲਾ ਕੇ ਨੌਕਰੀ ਕਰੋ ਗੋਦੀ ਖਾਨੇ ਤੋਂ ਜਿਤਨੀ ਉਹਨਾਂ ਨੂੰ ਤਨਖਾਹ ਮਿਲਦੀ ਹੈ ਹਰ ਸਾਲ ਉਹਨਾਂ ਨੂੰ ਵਿਸ਼ੇਸ਼ ਅਨਾਜ ਦਿੱਤਾ ਜਾਂਦਾ ਸੀ ਕਦੀ ਘਾਟੀ ਲੈ ਕੇ ਲੋੜਵੰਦਾਂ ਨੂੰ ਵੰਡ ਦਿੰਦੇ ਕੇਵਲ ਤਨਖਾਹ ਦੇ ਨਾਲ ਬੱਚੇ ਪਾਲਦੇ ਨੇ ਦੋਨੋਂ ਮੈਂ ਤਾਂ ਕਾਲੂ ਜੀ ਸੁਲਤਾਨ ਭੁੱਲੋ ਜੀ ਪਹੁੰਚੇ ਮੇਰਾ ਬੇਟਾ ਮੋਦੀ ਖਾਨੇ ਦਾ ਇੰਚਾਰਜ ਹੈ ਮਹਿਲਾਂ ਮਾੜੀਆਂ ਦਾ ਮਾਲਕ ਹੋਏਗਾ ਤੇ ਪਿਆਰ ਨਾਲ ਕੁੱਤੇ ਨੇ ਬੇਟਾ ਨਾਨਕ ਕਿਤਨਾ ਕੁ ਜਮਾ ਕਰ ਲਿਆ ਇਤਨੇ ਸਾਲ ਹੋ ਗਏ ਤੈਨੂੰ ਤੇ ਮੁਸਕਰਾ ਕੇ ਕਹਿਣ ਲੱਗੇ ਆਪਣੇ ਪਿਤਾ ਨੂੰ ਮੇਰੇ ਪਾਸੋਂ ਮਾਇਆ ਜੋੜੇ ਵੀ ਜਾਂਦੇ ਤਾਂ ਤੂੰ ਚਾਹੁੰਦੀ ਹੈ ਦੂਜੇ ਹੱਥੋਂ ਚਲੀ ਜਾਂਦੀ ਕੁਛ ਨੀ ਲੋੜ ਮੁਸਕਰਾਲ ਹੋਇਆ ਮੋਦੀ ਖਾਨੇ ਦਾ 830 ਰੁਪਏ ਤਨ ਗੁਰੂ ਨਾਨਕ ਸਾਹਿਬ ਵਾਝੇ ਨਿਕਲੇ ਨੇ ਇਤਿਹਾਸ ਪੜੋ ਜਦੋਂ 830 ਰੁਪਏ ਧੰਨ ਗੁਰੂ ਨਾਨਕ ਸਾਹਿਬ ਵਾਝੇ ਨਿਕਲੇ ਉਸੇ ਸਮੇਂ ਮੋਦੀ ਖਾਨਾ ਛੱਡ ਦਿੱਤਾ
सुल्तानपुर रोगी वही नदी के प्रवेश कर गए। तीन दिन हुए नदियों को चले ने जन्म साक्षी जिक्र है इतों रब के नालों वार्तालाप होंगी। परमेश्वर ने तंगुर राम साहब ने वचन किया तू तो नायक हो गए तेरे तो मेरे को अंतर नहीं है। तेरा नाम गुरु परमेश्वर है मेरा पार ब्रह्म परमेश्वर है जन्म साक्षी के वचन में गुरु नदी रंगा वार्तालाप हो रही है। उस समय फिर तंगुर राम साहब ने एक तुम उतारी वही नदी के अंदर जो सारे जीवन दाना का निचोड़ है एक शब्द सन एक ओंकार सतनाम करता गुरु निरपाव निर्वैर अकाल मूर्ख अगुणी सैभं गुर प्रसाद के नौ शब्द होना संसार को जपाए थे। कितने जानते सी कीर्तन शुरू करने तो पहले नौ शब्द उतारते कि वही नदी तुम उतार हुई है कैसा जीवन है जन्म दिन ही मना रहे प्रकट दिन मना रहे हैं कभी बोल के हुए बाजे नानक का जन्मदिन ना कहना। धन गुरु गोबिंद सिंह महाराज ने वचन किए ने तीन बेटियों के गुण देखे प्रगटे नानक राणे सब सिखन को सुख गए जैन क्या कौन सहाए कि आप भाई गुरुदास जी के वचन पढ़ दिया सतगुर नानक प्रगटिया मिट्टी तुमने जाकर जाना हुआ प्रगट हो गए उनका जन्म नहीं होया। और ऐसे गुरु की महिमा कर दे भाई गुरुदास के मैं कह रहे हैं पहला शब्द पढ़ा चढ़े आशोधन सब तलुक है Bye.
Thank you.
परिकरी तपस्या वट पाप हर से बढ़ाए परिकरी तपस्या बटे पाग हर से बटे चढ़िया सो
ਭਾਈ ਮਰਦਾਨਾ ਜੀ ਨੇ ਲੋਟਾ ਚੁੱਕਿਆ ਪਿੱਠ ਦੇ ਪਿੱਛੇ ਰੱਖਿਆ ਪਖੰਡੀ ਸਾਧੂ ਨੇ ਦੇਖਿਆ ਅੱਖਾਂ ਖੋਲ ਕੇ ਪੈਸਿਆਂ ਦੀ ਟਣਕਾਰ ਦੀ ਆਵਾਜ਼ ਨਹੀਂ ਆ ਰਹੀ ਅੱਗੇ ਲੋਕੀ ਪੈਸੇ ਪਾਉਂਦੇ ਸਨ ਲੋਟੇ ਵਿੱਚ ਆਵਾਜ਼ ਆ ਰਹੀ ਸੀ ਦੇਖਿਆ ਲੋਟਾ ਗਾਇਬ ਸਾਹਮਣੇ ਬੈਠੇ ਨੇ ਧੰਨ ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਜੀ ਕਹਿਣ ਲੱਗਿਆ ਤੁਸੀਂ ਲੋਟਾ ਚੁੱਕਿਆ ਪਿਆ ਉੱਤੇ ਸ਼ਬਦ ਉਚਾ ਜਾ ਇਤਨਾ ਵੱਡਾ ਧਰਮ ਦੇ ਨਾਂ ਤੇ ਕਾਲ ਨਾਹੀ ਜੋਗ ਨਾਹੀ ਨਾਹੀ ਸੱਤ ਕਾ ਟੱਬ ਥਾਨ ਸੱਤ ਜਗ ਪ੍ਰਿਸ਼ਟ ਹੋਏ ਡੂਬਦਾ ਇਹ ਵਿਚਾਰ ਕੱਲ ਮੈਂ ਰਾਮ ਨਾਮ ਸਾ ਅੱਖੀ ਤਾਂ ਮੀਟੈ ਨਾਕ ਪਕੜੈ ਠੱਗਣ ਕੋ ਸੰਸਾਰ ਅੱਖੀ ਤਾਂ ਮੀਟੈ ਨਾਕ ਪਕੜੈ ਅੰਗੂਠਾ ਤੇ ਦੋ ਉਂਗਲਾਂ ਪਕੜ ਕੇ ਆਸਣ ਲਾਈ ਬੈਠਾ ਆਠ ਸੇਤੀ ਨਾਕ ਪਕੜੈ ਸੂਝ ਤੇ ਤਿੰਨ ਲੋਕ ਕਹਿ ਰਹੇ ਮੈਨੂੰ ਤਿੰਨਾਂ ਲੋਕਾਂ ਦੀ ਸੋਝੀ ਹੈ ਮਗਰ ਪਾਛੈ ਕਛੂ ਨਾ ਸੂਝੈ ਇਹ ਪਦਮ ਰੁੱਖ ਕਾਹਦਾ ਪਤਨ ਆਸਾ ਤੇਰਾ ਪਿੱਛੇ ਪਈ ਹੋਈ ਚੀਜ਼ ਤੈਨੂੰ ਦਿਖਾਈ ਨਹੀਂ ਦੇ ਮਗਰ ਪਾਛੈ ਕਛੂ ਨਾ ਸੂਝੈ ਇਹ ਪਦਮ ਰੁੱਖ ਕਾਹਦਾ ਪਤਨ ਆਸਾ ਪਖੰਡ ਦਾ ਪਰਦਾ ਖੋਲ ਦਿੰਦਾ ਜਿੱਥੇ ਵੀ ਕਿਤੇ ਵਹਿਮ ਪਰਮ ਦੇਖੇ ਕੋਈ ਲੁਕਾਈ ਦੇ ਵਿੱਚ ਦੁਖੀ ਸੀ ਖੁਦ ਚੱਲ ਕੇ ਗਏ ਨੇ ਦਪਾਲਪੁਰ ਪਹੁੰਚੇ ਨੇ ਇੱਕ ਕੌੜੀ ਜਿਸ ਦੇ ਸਰੀਰ ਤੇ ਜ਼ਖਮ ਹੋਏ ਨੇ ਪਾਸ ਚੱਲ ਰਹੀ ਹੈ ਕੱਪੜਾ ਸਰੀਰ ਦੇ ਨਾਲ ਟੱਚ ਹੁੰਦਾ
ਦੁੱਖ ਹੁੰਦਾ ਸੀ, ਕੱਪੜਾ ਵੀ ਨਹੀਂ ਸੀ ਪਾਉਂਦਾ, ਮੱਖੀਆਂ ਪੈਣ ਪੈਣ ਲੱਗ ਪਈਆਂ, ਲੋਕੀ ਦੂਰੋਂ ਹੀ ਚੁੱਗੀ ਦੇ ਵਿੱਚ ਪੈਸੇ ਸਿੱਟ ਜਾਂਦੇ, ਕੋਈ ਨੇੜੇ ਨਹੀਂ ਸੀ ਚੁੱਕਦਾ। ਐਸੀ ਤਰਸਯੋਗ ਹਾਲਤ ਸੀ ਕਿ ਖੁਦ ਚੱਲ ਕੇ ਉਸਦੀ ਝੁੱਗੀ ਵਿੱਚ ਪਹੁੰਚਦੇ ਨੇ, ਸੀਨੇ ਨਾਲ ਲਾਇਆ ਤਾਂ ਗੁਰੂ ਨਾਨਕ ਸਾਹਿਬ ਨੇ ਉਸ ਕੋੜੀ। ਐਸੀਆਂ ਰਹਿਮਤਾਂ ਦੇ ਮਾਲਕ ਨੇ, ਐਸੇ ਗਰੀਬ ਨਿਵਾਜ ਨੇ ਸੀਨੇ ਨਾਲ ਲਾ ਕੇ ਉਸ ਕੋੜੀ ਨੂੰ ਕਹਿਣ ਲੱਗੇ, ਪਤਾ ਹੈ ਕੋੜ ਕਿਉਂ ਹੋਇਆ? ਉੱਥੇ ਫਿਰ ਸ਼ਬਦ ਉਚਾਰੇ ਉਸਦੀ ਝੁੱਗੀ ਦੇ ਵਿੱਚ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਅੰਦਰਲਾ ਤਪ ਰਿਹਾ ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ, ਜਿਹਨਾਂ ਨੂੰ ਬਾਣੀ ਭੁੱਲ ਜਾਏ, ਨਿਤ ਨੇਮ ਭੁੱਲ ਜਾਏ, ਅੰਮ੍ਰਿਤ ਵੇਲਾ ਖੁੰਝ ਜਾਏ, ਉਹ ਤਾਂ ਕੋੜੀ ਦੀ ਤਰ੍ਹਾਂ ਤੜਫਣਗੇ, ਉਸ ਕੋੜੀ ਦਾ ਦੁੱਖ ਦੂਰ ਕਰ ਦੇ। ਜੇ ਸੱਜਣ ਠੱਗ ਦੇ ਕੋਲ ਜਾਂਦੇ ਨੇ, ਉਹ ਵੀ ਧਰਮ ਦਾ ਲਿਬਾਸ ਪਾ ਕੇ ਠੱਗੀਆਂ ਮਾਰ ਰਹੇ, ਚੜਿਆ ਸੁਰਤ ਨੂੰ ਤਰਤ ਪਹੁੰਚ ਗਏ, ਇਤਨੀ ਵੱਡੀ ਠੱਗੀ। ਧਰਮਸ਼ਾਲਾ ਬਣਾਈ ਹੋਈ ਹੈ, ਰਾਈ ਗੀਰਿਆਂ ਨੂੰ ਆਸਣ ਦਿੰਦੇ ਆ, ਅਸ਼ਰਾਮ ਲਈ ਥਾਂ ਦਿੰਦਾ, ਜਲ ਪਾਣ ਛਕਣ ਨੂੰ ਦੇਖਿਆ ਚਿਹਰੇ ਤੇ ਨੂਰ ਬੜਾ, ਪਤਾ ਨੀ ਕਿਤਨਾ ਕੁਛ ਹੋ ਜਾਣਾ। ਉਸਨੂੰ ਫਿਰ ਸ਼ਬਦ ਉਚਾਰਿਆ, ਉੱਜਲ ਕਿਹਾ ਜਿਲਕਣਾ ਕੁਟਮ ਕਾਲੜੀ, ਤੋਤਿਆਂ ਝੂਠ ਨਾ ਉਤਰੈ ਜੇ ਸੋ ਧੋਵਾਂ, ਸੱਜਣ ਸਹੀ ਨਾਲ ਮੈਂ ਚਲਦਿਆਂ ਨਾਲ ਜਲਾਂ, ਜਿੱਥੇ ਲੇਖਾ ਮੰਗੀ ਹੈ ਤਿੱਥੇ ਖੜੇ ਦਿਸਾਂ। ਇਹ ਸ਼ਬਦ ਸੁਣਿਆ ਮੁੜ ਕੇ ਸੱਜਣ ਨੇ ਠੱਗੀ ਨੀ ਮਾਰੀ, ਸੱਜਣ ਹੀ ਬਣ ਗਿਆ। ਜੇ ਕੋਡੇ ਰਾਕਸ਼ ਕੋਲ ਜਾਂਦੇ ਨੇ, ਉਹ ਗਰਮ ਕੜਾਹੀ ਦੇ ਵਿੱਚ ਬੰਦਿਆਂ ਨੂੰ ਤਲਿਆ ਕਰਦਾ, ਤੇ ਭਾਈ ਮਰਦਾਨਾ ਜੀ ਨੂੰ ਉਸਨੇ ਕੜਾਹੀ ਵਿੱਚ ਪਾ ਦਿੱਤਾ ਤਲਣ। ਭਾਈ ਮਰਦਾਨਾ ਜੀ ਨੇ ਧੰਨ ਗੁਰੂ ਨਾਨਕ ਸਾਹਿਬ ਚਰਨਾਂ ਤੇ ਦੁਆ ਕੀਤੀ, ਠੰਡਾ ਹੋ ਗਿਆ ਕੜਾਹ। ਹੈਰਾਨ ਹੋ ਗਿਆ, ਅੱਜ ਤੱਕ ਜਿਤਨੇ ਵੀ ਆਏ ਸਨ ਮੈਂ ਸਾਰੇ ਤਲ ਕੇ ਖਾਂਦਾ ਰਿਹਾ, ਇਹ ਕੈਸੀ ਖੇਡ ਵਰਤੀ ਹੈ। ਸਾਹਮਣੇ ਧੰਨ ਗੁਰੂ ਨਾਨਕ ਸਾਹਿਬ ਦੇਖੇ, ਇਸਦੇ ਗੁਰੂ ਨੇ ਇਸ ਨੂੰ ਇੱਕ ਸ਼ਰਾਬ ਦਿੱਤਾ। ਕੌਡੇ ਰਾਕਸ਼ ਨੂੰ ਕਿਹਾ ਸੀ ਕਲਯੁਗ ਦੇ ਵਿੱਚ ਆਉਣ ਵਾਲੇ ਸਮੇਂ ਧੰਨ ਗੁਰੂ ਨਾਨਕ ਸਾਹਿਬ ਨਾਲ ਤੇਰਾ ਮਿਲਾਪ ਹੋਏਗਾ, ਉਹ ਤੇਰੀ ਗਤੀ ਕਰਨਗੇ। ਬਸ ਇਸ ਕੋਲ ਇੱਕ ਸ਼ੀਸ਼ਾ ਸੀ ਜੋ ਗੁਰੂ ਨੇ ਦਿੱਤਾ ਸੀ, ਜਿਸ ਮਨੁੱਖ ਨੂੰ ਇਹ ਤਲਦਾ ਸੀ ਉਸਦੀ ਸ਼ਕਲ ਦੇਖਦਾ ਸੀ, ਕੋਈ ਵੀ ਮਨੁੱਖ ਨਜ਼ਰ ਨਹੀਂ ਆਇਆ, ਸਭ ਬੰਦੇ ਹੋਰ ਬਿਰਪੀਆਂ ਦੇ ਮਾਲਕ ਇਸਨੇ ਤਲ ਦੇਣਾ। ਜਦੋਂ ਧੰਨ ਗੁਰੂ ਨਾਨਕ ਸਾਹਿਬ ਦੀ ਫੋਟੋ ਉਸਨੇ ਆਪਣੇ ਸ਼ੀਸ਼ੇ ਦੇਖੀ, ਉਹੀ ਰੂਪ ਨਜ਼ਰ ਆਇਆ, ਚਰਨ ਫੜ ਲਿਆ ਤੇ ਕੌਡੇ ਰਾਕਸ਼ ਦਾ ਦਾਰ ਹੋਇਆ। ਜਿਸ ਕੜਾਹੇ ਦੇ ਵਿੱਚ ਬੰਦੇ ਤਲਿਆ ਕਰਦਾ, ਹੁਣ ਅੰਮ੍ਰਿਤ ਕੜਾਹ ਪ੍ਰਸ਼ਾਦ ਦੀ ਦੇਗ ਵਰਤਾ ਰਿਹਾ, ਗੁਰੂ ਕੇ ਲੰਗਰ ਚੱਲਦੇ ਨੇ, ਅੱਜ ਵੀ ਗੁਰਦੁਆਰਾ ਸਾਹਿਬ ਬਣੇ ਹੋਏ, ਜੀਵਨ ਬਦਲਿਆ। ਕਰਤਾਰਪੁਰ ਪਹੁੰਚੇ ਨੇ, ਖੇਤਾਂ ਵਿੱਚ ਕਿਰਤ ਕਰ ਰਹੇ ਨੇ, ਨਾਲ ਸਾਥੀ ਲੱਕੜਾਂ ਪਾੜ ਰਹੇ ਸੀ। ਸਾਧੂਆਂ ਦੀ ਮੰਡਲੀ ਪਹੁੰਚੀ ਤੇ ਪਹਿਲੇ ਦਿਨ ਦੇਖਿਆ ਇਹ ਤਾਂ ਲੱਕੜਾਂ ਪਾੜ ਰਹੇ ਨੇ, ਕਹਿਣ ਲੱਗੇ ਜਾਨਵਰ ਪਾਲੇ ਹੋਏ ਨੇ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਕੁਛ ਦਿਨ ਹੋਰ ਠਹਿਰ ਜਾਓ। ਅਗਲੇ ਦਿਨ ਦੇਖਿਆ ਅੰਮ੍ਰਿਤ ਵੇਲੇ ਉੱਠ ਕੇ ਤਾਂ ਵਾਹਿਗੁਰੂ ਵਾਹਿਗੁਰੂ ਜਪ ਰਹੇ ਨੇ, ਜਪਰੀ ਦਾ ਪਾਠ ਕਰਦੇ ਨੇ, ਲੰਗਰ ਵਰਤਾ ਰਹੇ ਨੇ, ਵੰਡ ਕੇ ਛਕ ਰਹੇ ਤੇ ਕਹਿਣ ਲੱਗੇ ਤੁਸੀਂ ਜਾਨਵਰ ਨਹੀਂ, ਤੁਸੀਂ ਮਨੁੱਖ ਰੱਖੇ ਹੋਏ ਨੇ, ਇਨਸਾਨ ਰੱਖੇ ਹੋਏ। ਧੰਨ ਗੁਰੂ ਨਾਨਕ ਸਾਹਿਬ ਉਸ ਮੰਡਲੀ ਨੂੰ ਕਹਿਣ ਲੱਗੇ ਕੁਛ ਦਿਨ ਹੋਰ ਠਹਿਰ ਗਿਆ। ਹੁਣ ਦੇਖਿਆ ਇਹਨਾਂ ਦਾ ਜੀਵਨ ਦੀ ਰੌ ਰੀਤੀ ਇਤਨੀ ਨਿਰਮਲ, ਇਤਨੀ ਉੱਚੀ ਤੇ ਸੁੱਚੀ, ਪਿਆਰ ਹੀ ਪਿਆਰ ਹੈ ਨਾ, ਧਰਮ ਦੀ ਕਿਰਤ ਕਰਦੇ ਮਿੱਠਾ ਬੋਲਦੇ। ਕਹਿਣ ਲੱਗੇ ਦੀਦੀ ਵਾ, ਤੁਸੀਂ ਨਾ ਜਾਨਵਰ ਪਾਲੇ ਨੇ ਨਾ ਇਨਸਾਨ, ਤੁਸੀਂ ਤਾਂ ਮਨੁੱਖ ਪਾਲੇ ਨੇ, ਤੁਸੀਂ ਦੇਵਤੇ ਪਾਲੇ ਹੋਏ। ਭਾਈ ਵੀਰ ਸਿੰਘ ਨੇ ਕੋਟ ਕੀਤਾ, ਅਸੀਂ ਮਨੁੱਖ ਸੀ, ਸਾਨੂੰ ਗੁਰੂ ਨੇ ਦੇਵਤੇ ਬਣਾ ਦਿੱਤਾ, ਉੱਚਾ ਬਣਾ ਦਿੱਤਾ। ਬਲਿਹਾਰੀ ਗੁਰ ਆਪਣੇ ਦਿਓਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾ। ਦੇਵਤੇ ਦੀ ਬਿਰਤੀ ਬਹੁਤ ਔਖੀ ਹੁੰਦੀ, ਕਹਿੰਦੇ ਕੁਛ ਦਿਨ ਹੋਰ ਠਹਿਰ ਜਾ। ਜਦੋਂ ਇਹਨਾਂ ਦੀ ਕਰਨੀ ਦੇਖੀ, ਰੋਹੜੀ ਦੇਖੀ ਧੰਨ ਗੁਰੂ ਨਾਨਕ ਸਾਹਿਬ ਦੇ ਸਾਥੀਆਂ ਦੀ, ਕਹਿਣ ਲੱਗੇ ਖਿਮਾ ਕਰ ਦਿਓ,
ਤੁਸੀਂ ਦੇਵਤੇ ਨਹੀਂ, ਤੁਸੀਂ ਭਗਵਾਨ ਦਾ ਰੂਪ ਰੱਖੇ ਹੋਏ ਹੋ। ਤਾਂ ਭਗਵਾਨ ਦਾ ਰੂਪ ਚਰਨਾਂ ਤੇ ਡਿੱਗ ਪਏ ਸਾਧੂ, ਐਸੀਆਂ ਰਹਿਮਤਾਂ ਐਸੀਆਂ ਬਖਸ਼ਾਂ ਵਰਤਾਉਂਦੇ ਗਏ। ਸਮਾਂ ਨਹੀਂ, ਰਾਤ ਵੀ ਗੀਤਾ ਗਾਉਣੀ ਵਿਸ਼ੇ ਦਾਸ ਦੇ ਸਮਾਗਮ ਹਨ। ਕੱਲ ਸਵੇਰ ਦੇ ਵਿੱਚ ਦੀਵਾਨਾ ਛਾਜਰੀ ਹੈ, ਕੁਟਾਨ ਕੁਟਾਨ ਸ਼ੁਕਰਾਨਾ ਧੰਨ ਧੰਨ ਸ਼੍ਰੀ ਗੁਰੂ ਸਾਹਿਬ ਜੀ ਦਾ। ਇੱਥੋਂ ਦੀ ਸਮੂਹ ਪ੍ਰਬੰਧਕ ਕਮੇਟੀ ਸਮੂਹ ਪਿਆਰ ਵਾਲੀ ਸੰਗਤ ਸ੍ਰੀ ਸਤਸੰਗ ਸਭਾ ਦਾ ਦਾਸ ਰਹਿਣੀ ਹੈ, ਜੋ ਆਪ ਜੀ ਨੇ ਪਿਆਰ ਬਖਸ਼ਿਆ। ਕਈ ਗੁਰਮੁਖ ਪਿਆਰੇ ਸ਼ਬਦ ਕੀਰਤਨ ਦੇ ਸਤਿਕਾਰ ਵਜੋਂ ਮਾਇਆ ਪੇਟਾ ਕਰਕੇ ਸਤਿਗੁਰੂ ਸਾਰਿਆਂ ਨੂੰ ਨਾਮ ਦਾਨ ਬਖਸ਼ਣ ਨੇ ਸਾਰੀ ਸੇਵਾ। ਪੰਥ ਰਤਨ ਭਾਈ ਸਾਹਿਬ ਜਸਵੀਰ ਸਿੰਘ ਜੀ ਖਾਲਸਾ ਸੁਣੇ ਵਾਲਿਆਂ ਵੱਲੋਂ, ਜੋ ਮਨੁੱਖਤਾ ਦੀ ਸੇਵਾ ਲਈ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਚੈਰੀਟੇਬਲ ਆਈ ਹੋਸਪਿਟਲ ਸੋਹਾਣਾ ਵਿਖੇ ਆਰੰਭ ਹੋਇਆ, ਜੋ ਅੱਜ ਗੁਰੂ ਕਿਰਪਾ ਨਾਲ 250 ਦਾ ਬੈੱਡ ਦਾ ਮਲਟੀ ਸੁਪਰ ਸਪੈਸ਼ਲਿਟੀ ਹੋਸਪਿਟਲ ਬਣ ਚੁੱਕਿਆ। ਖੰਨਾ ਸਾਨ ਰੋਪੜ ਤੇ ਲੁਧਿਆਣਾ ਵਿਖੇ 4 ਹੋਰ ਹਸਪਤਾਲ ਹਨ। ਇਹਨਾਂ ਸਾਰਿਆਂ ਹਸਪਤਾਲਾਂ ਵਿੱਚ ਜੋ ਭਾਈ ਸਾਹਿਬ ਦਾ ਇੱਕੋ ਜਿਹਾ ਦਰਸ ਸੀ, ਏਮ ਸੀ, ਜਿਹੜੇ ਅਦਾ ਕਰ ਸਕਦੇ ਨੇ ਜ਼ਰੂਰ ਅਦਾ ਕਰੋ, ਜਿਹੜੇ ਗਰੀਬ ਤੇ ਲੋੜਵੰਦ ਮਰੀਜ਼ ਮਹਿੰਗੇ ਇਲਾਜ ਨਹੀਂ ਕਰਾ ਸਕਦੇ, ਇਹਨਾਂ ਹਸਪਤਾਲਾਂ ਵਿੱਚ ਉਹਨਾਂ ਨੂੰ ਚੈਰਿਟੀ ਦਿੱਤੀ ਜਾਂਦੀ ਹੈ। ਸੋਹਾਣਾ ਹਸਪਤਾਲ ਵਿਖੇ ਗਰੀਬਾਂ ਲਈ ਫਰੀ ਓਪੀ ਡੀ ਮੈਡੀਸਿਨ ਸੈਂਟਰ ਖੋਲ੍ਹਿਆ, ਕੇਵਲ 50 ਰੁਪਏ ਦੀ ਪਰਚੀ ਰੱਖੀ ਹੈ, ਜੋ ਬਾਹਰ ਪ੍ਰਾਈਵੇਟ ਡਾਕਟਰ ਸੈਂਕੜੇ ਰੁਪਏ ਲੈ ਕੇ ਚੈੱਕਅਪ ਕਰਦੇ ਹਨ। ਇੱਕੋ ਛੱਤ ਹੇਠਾਂ ਲੇਟੈਸਟ ਟੈਕਨੋਲੋਜੀ ਰਾਹੀਂ ਉਹ ਸੇਮ ਕੁਆਲਿਟੀ ਨੂੰ ਮੇਨਟੇਨ ਕਰਦੇ ਹਾਂ। ਰੀਜ਼ਨੇਬਲ ਰੇਟ ਤੇ ਸਾਰੇ ਇਲਾਜ ਕੀਤੇ ਜਾਂਦੇ ਨੇ। ਬੱਟ ਟੇਬਲ ਲੱਗਿਆ ਵੀ ਜੀ, ਆਪ ਜੀ ਦੀ ਸੇਵਾ ਚ ਹਾਜ਼ਰ ਹਨ, ਆਪ ਜੋ ਦਸਵੰਧ ਵਿੱਚੋਂ ਸੇਵਾ ਦਿਓਗੇ ਇੱਕ ਪੈਸਾ ਆਪ ਜੀ ਦਾ ਉੱਥੇ ਗਰੀਬਾਂ ਦੀ ਲੋੜਵੰਦਾਂ ਦੀ ਚੈਰਿਟੀ ਤੇ ਖਰਚ ਹੁੰਦਾ। ਬਸ ਇੱਕ ਬੇਨਤੀ ਕਰਕੇ ਦਾਸ ਨੇ ਅਨੰਦ ਸਾਹਿਬ ਦਾ ਪਾਠ ਕਰਨਾ। ਧੰਨ ਗੁਰੂ ਨਾਨਕ ਸਾਹਿਬ ਦੇ 550 ਪ੍ਰਕਾਸ਼ ਪੁਰਬ ਜੋ ਨਵੰਬਰ ਜਾ ਰਿਹਾ, ਅਗਲੇ ਸਾਲ ਪੂਰਾ ਇੱਕ ਸਾਲ ਬਾਕੀ ਹੈ ਤੇ ਆਪਾਂ ਯਤਨ ਕਰੀਏ, ਜਿਤਨੇ ਪਰਿਵਾਰ ਦੇ ਮੈਂਬਰ ਨੇ 550 ਸਾਲ ਗੁਰੂ ਨਾਨਕ ਜੋਤ ਗੁਰਬਾਣੀ ਦੇ ਨਾਲ ਆਖੋ ਹੈ, ਇੱਕ ਇੱਕ ਸਹਿਜ ਪਾਠ ਨਿੱਜੀ ਰੂਪ ਸਾਰੇ ਚਰਨੀ ਲੱਗ ਕੇ ਘਰਾਂ ਚ ਆਰੰਭ ਕਰੋ। 5 ਅੰਗ ਰੋਜ਼ਾਨਾ ਕਰਾਂਗੇ, ਇੱਕ ਸਾਲ ਵਿੱਚ ਪੂਰਾ ਸਹਿਜ ਪਾਠ ਦਾ ਭੋਗ ਪਏਗਾ। ਤੇ ਦੂਸਰੀ ਬੇਨਤੀ, 550 ਸਾਲ ਗੁਰੂ ਨਾਨਕ ਜੋਤ ਸਿਮਰਨ ਦੇ ਨਾਲ ਘੱਟੋ ਘੱਟ ਇਸ਼ਨਾਨ ਤੋਂ ਬਾਅਦ ਅੰਮ੍ਰਿਤ ਵੇਲੇ 15 ਮਿੰਟ ਵਾਹਿਗੁਰੂ ਦਾ ਸਿਮਰਨ ਕਰੀਏ। ਉਪਰੰਤ 5 ਬਾਣੀਆਂ ਦਾ ਨਿਤਨੇ, ਗੁਰੂ ਕਿਰਪਾ ਕਰੇ ਗੁਰੂ ਦੀ ਅਸੀਸ ਲੈ ਕੇ ਗੁਰੂ ਕਿਰਪਾ ਕਰੇ ਅਸੀਂ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਵੀ ਯਤਨ ਕਰਨਾ ਹੈ। ਬੂਟੇ ਲਾਈਏ ਤਾਂ ਕਿ ਜੋ ਪੋਲੂਸ਼ਨ ਵੱਧ ਰਹੀ ਹੈ, ਵਾਤਾਵਰਨ ਦੂਸ਼ਿਤ ਹੋ ਰਿਹਾ ਹੈ, ਕੁਦਰਤ ਦੇ ਵਿੱਚ ਜੋ ਇਹ ਅਸੀਂ ਖਿਲਵਾੜ ਕਰ ਰਹੇ ਹਾਂ, ਅਸੀਂ ਯਤਨ ਕਰ ਸਕੀਏ ਹਰ ਪ੍ਰਾਣੀ ਇੱਕ ਇੱਕ ਬੂਟਾ ਜ਼ਰੂਰ ਲਾਏ ਤਾਂ ਕਿ ਵਾਤਾਵਰਨ ਸ਼ੁੱਧ ਹੋ ਸਕੇ। ਜੋ ਧੰਨ ਗੁਰੂ ਹਰ ਰਾਏ ਸਾਹਿਬ ਨੇ ਆਪ ਬਾਗ ਲਗਾਏ, ਕਿਤਨੇ ਬਗੀਚੇ ਲਾਏ ਕੀਰਤਪੁਰ ਸਾਹਿਬ ਵਿਖੇ ਤਾਂ ਕਿ ਵਾਤਾਵਰਨ ਸ਼ੁੱਧ ਰਹੇ। ਗੁਰੂ ਕਿਰਪਾ ਕਰੇ ਜੀ, ਸਾਰਿਆਂ ਦਾ ਧੰਨਵਾਦ। ਹੋਈਆਂ ਫੁੱਲਾਂ ਦੀ ਚਿਮਾ ਅੱਗੇ ਵਾਸਤੇ ਸੀਸ ਬਖਸ਼ਣੀ, ਗੁਰੂ ਦੀ ਮਾਤਾ ਤੇ ਨਜ਼ਰ ਕਰਕੇ ਸੇਵਾ ਹੋ ਸਕੇ। ਆਓ ਨਮਸਕਾਰ। ਰਾਮ ਕਲੀ ਮਹਿਲਾ ਜਨਨ ਕੋ ਓੰਕਾਰ ਸਤ ਪ੍ਰਸਾਦ ਅਨੰਦ ਪਿਆ ਮੇਰੇ ਮਾਏ ਸਤਿਗੁਰੂ ਕਿਰਪਾ ਸਤਿਗੁਰ ਦਾ ਪਾਇਆ ਸਹਿਜ ਸਿੱਧੀ ਮਨ ਮਜੀਆਂ ਵਧਾਈਆਂ ਰਾਗ ਰਤਨ ਪਰਿਵਾਰ ਪਰੀਆਂ ਸ਼ਬਦ ਗਾਵੀਆਂ ਸ਼ਬਦੋ ਤਾਂ ਗਾਓ ਹਰੀ ਕੇਰਾ ਮਨ ਨਹੀਂ ਵਸਾਇਆ ਕਹੇ ਨਾਨਕ ਪਿਆ ਨਾ ਹੋਆ ਸਤਿਗੁਰੂ
Thank you.